जिहड़ी ओह खबर लगी है ओह निजी न्यूज़ पेपर दा जिहड़ा पत्रकार है ओहदे नाल मेरे कोई रिलेशन वाले वधिया नहीं है। ओह वधा चढ़ा के खबरां लिख रिहा वै। उहने लिखिया वै वी नगर कौंसल दे प्रधान वल्लों वी 75 लाख रुपए दे वार्ड नंबर 13 दे विच काम हो रहा है वी इन्ना काम कराउण दे बावजूद भी कुछ सबर है नहीं गा। मैं इह दावे नाल कह सकदा वी इह जिहड़े वार्ड नंबर 13 दे विच विकास दे काम होए सी साडे बहुत ही सत्कारयोग मानयोग सरदार मलकीत सिंह जी दाखा जी जिहड़े साडे इस विधानसभा हल्के तों पहलों 5 साल उन्होंने जगराओं हल्के की नुमाइंदगी की और जगराओं हल्के तो वो कांग्रेस पार्टी दे। बस एक ही सवाल सीगा जी अज मैं मतलब बाइट लई सी सबरवाल साहब दी। हाँ जी उन्होंने कहा हैगा भी साढ़े वार्ड दे विच भी अज खमजो एक निजी मतलब न्यूज़ पेपर से खबर लगी भी 75 लाख रुपए का असीं काम करवाया उहदे विच वार्ड। हाँ जी उन्होंने कहा है भी 75 लाख का काम कितने नहीं कराया है सिर्फ 5 लाख रुपए का काम होया है जो फोटपल जो रिपेयर वगैरह करवाया जी हम छड़ी जाते हैं उसके काम बथेरे हुए हैं जी हजे हाल की घड़ी भी काम उत्ते मेरे ख्याल कोई ना कोई चलता हो। ठीक है जी एवं जी बस बिना मतलब तो मैं पता नहीं क्यों भाई साहब नु की प्रॉब्लम आ मैं तो कुछ कहना भी नहीं इन्होंने बारे। चलो बस ठीक है थोड़े तो भाई पूछना सर जी। हाँ मैं नहीं जी कुछ भी बारे कहता ठीक है जो कुछ करी जाते वधिया। ओके जी ठीक है थैंक यू। छोटा भरा है नगर कौंसल का प्रधान है मैं भी कमीशन नहीं खांदा वह भी कमीशन नहीं खांदा क्योंकि 3 टर्मा चो रही है 3 तीजी टर्म मेरी है वो ना उन्हें कभी कमीशन लिता ना मैं कभी कमीशन लिता वै जिथे तक वह सवाल है भी मैं कमीशन रिश्वत बंद की बिल्कुल रिश्वत बंद नहीं बनी मैं थोड़ा कई काम गिना सकता मेरे बाद अपना राजकाल कल जो जगराओं हल्के शहरी प्रधान है रविंद्र कुमार सभरवाल जी ने अस्तीफा दिता शहरी प्रधानगी तो कारण है आप गलबात करा धन्यवाद कर रहे थैंक यू जी मैं स्वागत करता थोड़ा कुछ दिन काबिल समझे सरवर साहब प्रसन्न तो यही क्लीयर कर दो चलो सारे वीडियो सोशल मीडिया कॉल लग चुकी वा भी अस्तीफा की कारण है मेन की कारण है अस्तीफे का देखो जी मेन कारण यही है भी देखो मैनू ब्लाक का प्रधान बने तकरीबन लगभग 3.5 साल हो चुके ठीक है हूँ साड़ी पार्टी ने नगर कौंसल दी जो पिछले साल चोणा होईयां सी उहदे विच दो ग्रुप सीगे एक साडा सी एक दूसरे पासे सीगा जो हाईकमान ने सानू हुक्म लाया भी असीं जतेंद्रपाल राणा जी को प्रधान बनाना चाहते हैं तुम्हें बूटा उन्होंने पाओ असी बिल्कुल हाईकमान का अगे सिर झुकाया जिमें उन्होंने कहा उन्होंने कहा मैं पाओ कि राणा जी को नगर कौंसल का प्रधान बना तो प्रधान बनने तो बाद उन्होंने साढ़े न बिल्कुल ही जिमें कह लो कि अखा ही फेर लिया जी उदों कुछ तो हूँ कुछ तो एक साल हो गया तकरीबन 1.25 साल सानू बनिया सानू कोई साढ़े वार्ड के विकास का कोई काम नहीं असी इन्हों दिया नगर कौंसल के प्रधान दिया मनमर्थियों तो दुखी हो गए भरे हुए मन के सानू अपनी मार की पार्टी कांग्रेस पार्टी की ब्लाक कांग्रेस पार्टी की प्रधानगी तो मैं अस्तीफा देना पड़ा उस अखबारों के इन्होंने ये बयान ला के भी ये ड्रामेबाजी है भी ब्लाक दाइया तो पहले भंग करती हैं सारे पंजाब दे विच कोई ब्लाक नहीं हजे तक भंग होया अजे तो मेरा अस्तीफा भी नहीं मंजूर होया ये ब्लाक दाइया भंग करी जाते हैं देखो गल ये है भी साड़ी पार्टी की करारी हार हुई
ਆਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਉਹਦੀ ਫੀਡਬੈਕ ਲੈਣ ਦੇ ਲਈ ਹੁਣ ਸਾਰੇ ਆਪਣੇ ਪੰਜਾਬ ਦੇ ਅੰਦਰ ਉਹਨਾਂ ਨੇ ਅਬਜ਼ਰਵਰ ਬਣਾ ਕੇ ਭੇਜੀ ਹੈ। ਉਦੋਂ ਦੱਸ ਰਹੇ ਆ ਕਿ ਕਿਵੇਂ ਆਪਾਂ ਸੰਗਠਨ ਨੂੰ ਮਜ਼ਬੂਤ ਕਰਨਾ। ਮੈਂ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਉਹ ਦੱਸ ਰਹੇ ਹੈ ਵੀ ਬਲਾਕ ਪ੍ਰਧਾਨ ਕੋਲ ਇਵੇਂ ਦੀਆਂ ਪਾਲਣਾ। ਮੈਂ ਵੀ ਉਹ ਦੱਸ ਕੇ ਗਈ ਸੀ ਸਾਡੇ ਡੀ ਆਰ ਓ ਸਾਹਿਬ ਜਿਹੜੇ ਸੀਗੇ ਦੀਪਕ ਸ਼ਰਮਾ ਜੀ ਔਰ ਬੀ ਆਰ ਓ ਸੀਗੇ ਸਾਡੇ ਰਜਿੰਦਰ ਬਿੱਟੂ ਜੀ। ਉਹਨਾਂ ਨੇ ਸਾਨੂੰ ਸਾਰਾ ਕੁਛ ਬਲਾਕ ਦੇ ਪ੍ਰਧਾਨ ਦੂਸਰਾ ਬਲਾਕ ਦਾ ਪ੍ਰਧਾਨ ਵੀ ਉੱਥੇ ਆਇਆ ਸੀ। ਸਾਨੂੰ ਉਹਨਾਂ ਨੇ ਦੱਸਿਆ ਵੀ ਕਿਵੇਂ ਬਲਾਕ ਨੂੰ ਮਜ਼ਬੂਤ ਕਰਨਾ ਮੈਂ, ਕਿਵੇਂ ਆਪਾਂ ਇਹਨੂੰ ਤਕੜਾ ਕਰਨਾ ਵੀ ਤੁਹਾਡੇ ਕੋਲ ਇੰਨੀਆਂ ਪਾਵਰਾਂ ਨੇ ਵੀ ਤੁਸੀਂ ਆਪਦੇ ਇੱਕ ਇੱਕ ਬੂਥ ਦੇ ਉੱਤੇ 17-17, 18-18 ਚੇਅਰਮੈਨ ਲਾ ਸਕਦੇ ਹੋ। ਇੱਕ ਬਲਾਕ ਦੇ ਵਿੱਚ ਤੁਸੀਂ ਮੰਡਲ ਦਾ ਪ੍ਰਧਾਨ ਬਣਾ ਸਕਦੇ ਹੋ ਵੀ ਇੱਕ ਬੂਥ 'ਤੇ 20 ਬੰਦੇ ਹੋ ਜਾਣਗੇ। ਤੁਹਾਡੇ 200 ਬੂਥ ਹੈ, ਲਗਭਗ 198 ਬੂਥ ਹੈ, 4000 ਬੰਦਾ ਹੋ ਜਾਊਗਾ। ਆਪਣੀ ਪਾਰਟੀ ਦੀ ਬਹੁਤ ਜ਼ਿਆਦਾ ਪਕੜ ਮਜ਼ਬੂਤ ਹੋਊਗੀ। ਉਹ ਤਾਂ ਸਾਨੂੰ ਇਹ ਸਮਝਾਉਣ ਦੇ ਲਈ ਆਏ ਸੀਗੇ, ਇਹ ਦੱਸਣ ਦੇ ਲਈ ਆਏ ਸੀਗੇ ਅਤੇ ਅਸੀਂ ਉਹਨਾਂ ਨੂੰ ਉੱਥੇ ਇਸ ਗੱਲ ਦਾ ਗਿਲਾ ਕੀਤਾ ਵੀ ਤੁਹਾਨੂੰ ਸਾਡੀ ਕਾਂਗਰਸ ਪਾਰਟੀ ਨੇ, ਹਾਈ ਕਮਾਂਡ ਨੇ ਤੁਹਾਨੂੰ ਇੱਥੇ ਅਬਜ਼ਰਵਰ ਬਣਾ ਕੇ ਭੇਜਿਆ, ਤੁਸੀਂ ਸਾਡੇ ਨਾਲ ਸੁੱਖ ਸੁਣ ਕੇ ਜਾਓ ਵੀ ਸਾਡੀ ਨਗਰ ਕੌਂਸਲ ਦੇ ਗਰਾਊਂਡ ਦੇ ਅੰਦਰ ਸਾਡਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਉਹ ਕਾਂਗਰਸੀ ਕੌਂਸਲਰ 8 ਨਿਰਾਸ਼ ਹੋਏ ਵਿਅਕਤੀ ਹੈ, ਉਹਨਾਂ ਨੇ ਕੋਈ ਕੰਮ ਨਹੀਂ ਕਰਦਾ, ਕੋਈ ਕਾਰ ਨਹੀਂ ਕਰਦਾ। ਜੇ ਕੋਈ ਮਾਮੂਲੀ ਜਿਹਾ 10-20 ਹਜ਼ਾਰ ਦਾ ਵੀ ਕੋਈ ਕੰਮ ਕਰਵਾਉਣਾ ਹੁੰਦਾ ਹੈ ਉਹਦੇ ਲਈ ਵੀ ਸਾਨੂੰ ਜ਼ਿਲ੍ਹੇ ਲਗਾਉਣਾ ਪੈਂਦਾ ਹੈ। ਇਸ ਕਰਕੇ ਦੇਖੋ ਮਸਲੇ ਦੋ ਹੈ, ਵੀ ਜਾਂ ਤਾਂ ਇਹਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਉਤਾਰ ਦਿਓ, ਜੇ ਤੁਸੀਂ ਇਹਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਨਹੀਂ ਉਤਾਰਨਾ ਤਾਂ ਬਹਿ ਕੇ ਦੋਵੇਂ ਪਾਰਟੀਆਂ ਦਾ ਕੰਪਰੋਮਾਈਜ਼ ਕਰਾ ਦੇ। ਦੇਖੋ ਗੱਲਾਂ ਤਾਂ ਦੋ ਹੀ ਹੋ, ਅਸੀਂ ਕਹਿੰਦੇ ਇਹਨੂੰ ਪ੍ਰਧਾਨਗੀ ਤੋਂ ਲਾ ਦਿਓ, ਪ੍ਰਧਾਨ ਪਦ ਤੋਂ ਲਾ ਦਿਓ, ਜੇ ਨਹੀਂ ਪ੍ਰਧਾਨਗੀ ਤੋਂ ਲਾਉਣਾ ਤਾਂ ਕੰਪਰੋਮਾਈਜ਼ ਕਰਾ ਦਿਓ। ਸਾਡੀਆਂ ਪਾਰਟੀ ਨੇ, ਹਾਈਕਮਾਂਡ ਨੇ ਆਪਸੀ 3-4 ਮੀਟਿੰਗਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਮਜੀਤ ਸਿੰਘ ਗਾਲਤ ਜੀ ਜੋ ਸਾਡੇ ਜ਼ਿਲ੍ਹਾ ਲੁਧਿਆਣਾ ਵਿਦਿਆਰਥੀ ਦੇ ਪ੍ਰਧਾਨ ਹੈ, ਬਹੁਤ ਹੀ ਤਜਰਬੇਕਾਰ, ਬਹੁਤ ਹੀ ਸਮਝਦਾਰ, ਬੜੀ ਪੁਰਾਣਾ ਇਹਨਾਂ ਦਾ ਪਰਿਵਾਰ ਹੈ ਜਿਹੜਾ 60-70 ਸਾਲ ਤੋਂ ਇਸ ਲਾਈਨ ਦੇ ਵਿੱਚ ਚੱਲਿਆ। ਉਹਨਾਂ ਨੂੰ ਤਜਰਬਾ ਵੀ ਹੈ, ਜੱਗਾ ਜੀ ਵੀ ਉਹਨਾਂ ਦੇ ਨਾਲ ਸੀ ਜੀ, ਉਹਨਾਂ ਨੇ ਬੜੀ ਜਦੋਜਹਦ ਕੀਤੀ, ਕੋਸ਼ਿਸ਼ ਕੀਤੀ, ਇਹਨਾਂ ਦਾ ਟਿਕਾਅ ਹੈ ਕਿ ਕਿਸੇ ਵਜ੍ਹਾ ਦੇ ਨਾਲ ਇਹ ਟਿਕਾਅ ਨਹੀਂ ਹੋ ਸਕਿਆ। ਅਤੇ ਮੈਂ ਇਹ ਜਿਹੜੇ ਕਹਿੰਦੇ ਆ ਕਿ ਬਲਾਕ ਦੀਆਂ ਭੰਗ ਕਰਕੇ ਕੋਈ ਬਲਾਕ ਦਾ ਭੰਗ ਨਹੀਂ ਕੀਤਾ, ਕੋਈ ਹਜੇ ਬਲਾਕ ਭੰਗ ਨਹੀਂ ਹੋਏ। ਦੇਖੋ ਜਿੰਨੀ ਦੇਰ ਮੇਰੀ ਕਾਰਗੁਜ਼ਾਰੀ ਦੇ ਵਿੱਚ ਇੱਕ ਵੀ ਇਹ ਕੱਢ ਦੇਣ ਕਿ ਮੈਂ ਕੋਈ ਗਲਤ ਕੰਮ ਕੀਤਾ ਹੋਵੇ, ਕੋਈ ਕਿਸੇ ਤੋਂ ਮੈਂ ਕੋਈ ਕਰਪਸ਼ਨ ਕੀਤੀ ਹੋਵੇ, ਜਾਂ ਮੈਂ ਕੋਈ ਪੈਸਾ ਖਾਧਾ ਹੋਵੇ, ਜਾਂ ਮੈਂ ਕਦੀ ਪਾਰਟੀ ਦਾ ਨੋਂ ਵੇਚਿਆ ਹੋਵੇ, ਫਿਰ ਤਾਂ ਮੈਂ ਮੈਨੂੰ ਕੋਈ ਡਰ ਹੋਊਗਾ, ਮੈਂ ਗੁਨਾਹਗਾਰ ਹੋਊਗਾ। ਮੈਂ ਪਾਰਟੀ ਦੀ ਰੱਜ ਕੇ 3.5 ਸਾਲ ਸੇਵਾ ਦਿੱਤੀ। ਵੈਸੇ ਸਤਿਗੁਰੂ ਸਾਹਿਬ ਕਿੰਨਾ ਟਾਈਮ ਹੋ ਗਿਆ ਪਾਰਟੀ ਨਾਲ ਜੁੜਿਆ, ਜਦੋਂ ਪ੍ਰਧਾਨਗੀ ਤੁਸੀਂ 3.5 ਸਾਲ ਕਹਿ ਰਹੇ ਹੋ, ਵੈਸੇ ਕਾਂਗਰਸ ਦਾ ਕਿੰਨਾ ਟਾਈਮ? ਵੈਸੇ ਦੇਖੋ ਜੀ, ਮੇਰੇ ਫਾਦਰ ਸਾਹਿਬ ਨੇ ਪਹਿਲਾ ਇਲੈਕਸ਼ਨ 1972 ਦੇ ਵਿੱਚ ਬਹੁਤ ਅੱਛੇ ਤੋਂ ਲੜਿਆ ਸੀ। ਉਸ ਟਾਈਮ ਤੋਂ ਅੱਜ ਤੱਕ ਸਾਡਾ ਪਰਿਵਾਰ ਨਗਰ ਕੌਂਸਲ ਦੇ ਨਾਲ ਜੁੜਿਆ ਗਿਆ ਹੈ। ਇੱਕ ਵਾਰੀ ਅਸੀਂ 2003 ਦੇ ਵਿੱਚ ਸਾਨੂੰ ਹਾਰ ਮਿਲੀ ਸੀਗੀ, ਬਾਕੀ ਟਾਈਮ ਅਸੀਂ ਜਿੱਤਦੇ ਆ ਰਹੇ ਹਾਂ। ਉਹਦਾ ਕਾਰਨ ਇਹ ਹੀ ਹੈ ਕਿ ਅਸੀਂ ਲੋਕਾਂ ਨਾਲ ਜੁੜੇ ਹੋਏ ਹਾਂ, ਅਸੀਂ ਬਾਹਰ ਨਾਲ ਜੁੜੇ ਹੋਏ ਹਾਂ, ਸ਼ਹਿਰ ਨਾਲ ਜੁੜੇ ਹੋਏ, ਅਸੀਂ ਲੋਕਾਂ ਦੇ ਕੰਮਕਾਰ ਕਰਾਉਂਦੇ ਹਾਂ, ਹਰ ਇੱਕ ਦੇ ਸੁੱਖ ਦੁੱਖ ਦੇ ਵਿੱਚ ਜਾ ਕੇ ਖੜ੍ਹਦੇ ਹਾਂ, ਤਾਂ ਲੋਕ ਸਾਨੂੰ ਜਿਤਾਉਂਦੇ ਆ। ਇਹ ਹੁਣ ਜਦੋਂ ਦੀ ਸਾਡੀ ਆਹ ਹੁਣ ਸਾਲ ਕੀ ਆਹ ਰਾਣਾ ਜੀ ਦੀ ਪ੍ਰਧਾਨਗੀ ਦੇ ਵਿੱਚ ਸਰਕਾਰ ਬਣੀ ਹੈ, ਸਾਡਾ ਕੋਈ ਕੰਮ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ। ਅੱਜ ਜੋ ਸੁਰੱਖਿਆ ਹੈਗੀਆਂ ਅਖਬਾਰਾਂ ਦੀਆਂ, ਉਹਨਾਂ ਨੇ ਕਿਹਾ ਹੈਗਾ ਵੀ 3 ਨੰਬਰ ਵਾਰਡ ਤੁਹਾਡਾ ਜੋ ਤੇਰਾਂ ਨੂੰ, ਉਹਦੇ ਵਿੱਚ ਕਹਿ ਰਹੇ ਜੀ ਮਤਲਬ 3 ਲੱਖ ਰੁਪਏ ਦਾ ਅਸੀਂ ਕੰਮ ਕਰਵਾ ਦਾਂ, ਕੀ ਕਹਿਣਾ? ਜਿਹੜੀ ਉਹ ਖਬਰ ਲੱਗੀ ਹੈ ਉਹ ਨਿੱਜੀ ਨਿਊਜ਼ ਪੇਪਰ ਦਾ ਜਿਹੜਾ ਪੱਤਰਕਾਰ ਹੈ ਉਹਦੇ ਨਾਲ ਮੇਰੇ ਕੋਈ ਰਿਲੇਸ਼ਨ ਵਾਲੇ ਵਧੀਆ ਨਹੀਂ ਹੈ, ਉਹ ਵਧਾ ਚੜਾ ਕੇ ਖਬਰਾਂ ਲਿਖ ਰਿਹਾ ਵੈ। ਉਹਨੇ ਲਿਖਿਆ ਵੈ ਵੀ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਵੀ 75 ਲੱਖ ਰੁਪਏ ਦੇ ਵਾਰਡ ਨੰਬਰ 13 ਦੇ ਵਿੱਚ ਕੰਮ ਹੋ ਰਿਹਾ, ਵੀ ਇੰਨਾ ਕੰਮ ਕਰਾਉਣ ਦੇ ਬਾਵਜੂਦ ਵੀ ਕੋਈ ਸਬਰ ਹੈ ਨਹੀਂ ਗਾ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਇਹ ਜਿਹੜੇ ਵਾਰਡ ਨੰਬਰ 13 ਦੇ ਵਿੱਚ ਵਿਕਾਸ ਦੇ ਕੰਮ ਹੋਏ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਰਦਾਰ ਮਲਕੀਤ ਸਿੰਘ ਜੀ ਦਾਖਾ ਜਿਹੜੇ ਸਾਡੇ ਇਸ ਵਿਧਾਨ ਸਭਾ ਹਲਕੇ ਤੋਂ ਪਹਿਲਾਂ 5 ਸਾਲ ਉਹਨਾਂ ਨੇ ਜਗਰਾਓ ਹਲਕੇ ਦੀ ਨੁਮਾਇੰਦਗੀ ਕੀਤੀ, ਔਰ ਜਗਰਾਓ ਹਲਕੇ ਤੋਂ ਉਹ ਕਾਂਗਰਸ ਪਾਰਟੀ ਦੇ ਸੀਗੇ, ਉਹ ਆਪਣਾ ਹਲਕਾ ਇੰਚਾਰਜ ਲਾਇਆ ਹੋਇਆ ਸੀ ਉਹਨਾਂ ਨੂੰ ਪਾਰਟੀ ਨੇ। ਉਹਨਾਂ ਨੇ ਮੇਰੇ ਬਾਅਦ ਦੇ ਵਿੱਚ ਇੱਕ ਵੱਡੀ ਸੜਕ ਦਾ ਉਦਘਾਟਨ ਕੀਤਾ ਸੀਗਾ 8 ਅਕਤੂਬਰ 2020 ਨੂੰ,
45,000 ਰੁਪਏ ਦੀ ਉਹ ਸੜਕ ਸੀਗੀ ਸਵਾਲਾ ਪੁਲੀ ਤੋਂ ਲੈ ਕੇ ਗੋਕਲ ਦੇ ਖੋਖੇ ਤੱਕ। ਉਹ ਸੜਕ ਦੀ ਦੇਣ ਹੈ ਜਿਹੜੀ ਉਹ ਸਰਦਾਰ ਮਲਕੀਤ ਸਿੰਘ ਦਾਖਾ ਜੀ ਦੀ ਦੇਣ ਹੈ, ਕਿਉਂਕਿ ਮਲਕੀਤ ਸਿੰਘ ਦਾਖਾ ਜੀ ਮੇਰੇ ਬਹੁਤ ਹੀ ਨੇੜੇ ਦੇ ਸੀਗੇ, ਮੈਂ ਉਹਨਾਂ ਦਾ ਬਹੁਤ ਨੇੜੇ ਦਾ ਸੀ, ਕਿਉਂਕਿ ਜਿਹੜਾ ਬਲਾਕ ਦਾ ਪ੍ਰਧਾਨ ਵੀ ਮੈਨੂੰ ਬਣਾਇਆ ਸੀ, ਮੈਂ ਸਮਝਦਾ ਵੀ ਉਹਦੇ ਵਿੱਚ 100% ਯੋਗਦਾਨ ਸਰਦਾਰ ਮਲਕੀਤ ਸਿੰਘ ਦਾਖਾ ਜੀ ਦਾ। ਕਿਸ ਆਧਾਰ ਤੇ ਕਹਿ ਰਹੇ ਵੀ ਤੁਹਾਡੇ ਵਾਰਡ 'ਚ ਵੈਸੇ ਵੈਸੇ ਆਪਾਂ ਨੋਰਮਲੀ ਗੱਲ ਕਰਦੇ ਹਾਂ ਵੀ ਕਿੰਨਾ ਕੁ ਕੰਮ ਕਰਵਾਤਾ, ਕਿੰਨਾ ਕੁ ਕਰ। ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਮੇਰੇ ਵਾਰਡ ਦੇ ਵਿੱਚ ਜਦੋਂ ਦੇ ਰਾਣਾ ਜੀ ਪ੍ਰਧਾਨ ਬਣੇ ਹੈ, 1 ਸਾਲ ਦੇ ਅੰਦਰ ਟੁੱਟ ਭਾਈ ਦਾ ਕੰਮ 5 ਲੱਖ ਰੁਪਏ ਦਾ ਰਿਪੇਅਰ ਦਾ ਕੰਮ ਸੀ ਜਿਹੜਾ ਮੇਰੇ ਵਾਰਡ ਦੇ ਵਿੱਚ ਕੰਮ ਹੋਇਆ ਵੈ, ਜਿਹਨੂੰ ਮੈਂ ਵਧਾ ਚੜਾ ਕੇ ਗੱਲ ਕਹਿ ਰਹੀ ਹਾਂ। ਮੈਨੂੰ ਇੱਕ ਸੜਕ ਵੀ ਸਾਬਤ ਕਰਦੇ ਨੇ ਜਿਹੜੀ ਕੋਈ ਜਿਹੜਾ 75 ਲੱਖ ਰੁਪਏ ਦਾ ਕੰਮ ਹੈ ਵੀ 1 ਸਾਲ ਦੇ ਵਿੱਚ ਜਿਹੜੇ ਰਾਣਾ ਜੀ ਦੀ ਪ੍ਰਧਾਨਗੀ ਦੇ ਵਿੱਚ ਮੇਰੇ 2 ਕੰਮ ਪਾਸ ਹੋਏ ਜੀ। 1 5 ਲੱਖ ਰੁਪਏ ਦਾ ਫੁਟਬਲ ਕੰਮ ਹੈ ਔਰ 14,90,000 ਰੁਪਏ ਦਾ ਇੱਕ ਕੰਮ ਹੈ ਲੱਪੇ ਸ਼ਾਹ ਚੌਂਕ ਤੋਂ ਲੈ ਕੇ ਸ਼ਿਲਪਾ ਬਿਊਟੀ ਪਾਰਲਰ ਚੌਂਕ ਤੱਕ ਦੋਨੇ ਪਾਸੇ ਦੀਆਂ ਨਾਲੀਆਂ ਬਣਾਉਣੀਆਂ ਵਾ, ਔਰ ਨਾਲੀਆਂ ਦੇ ਨਾਲ ਨਾਲ ਜਿੱਥੋਂ ਕਿਤੇ ਕੋਈ ਟੁੱਟ ਭੱਜ ਹੋਊਗੀ ਉਹ ਸੜਕ ਦੀ ਰਿਪੇਅਰ ਕਰਨੀ ਹੈ। ਕਿਸ ਆਧਾਰ ਤੇ ਕਹਿ ਰਹੇ 75 ਲੱਖ? ਉਹ ਬਿਲਕੁਲ ਝੂਠ ਬੋਲਦੇ ਆ ਜੀ, ਸਰਾਸਰ ਝੂਠ ਹੈ। 14,90,000 ਰੁਪਏ ਦਾ ਹਜੇ ਤੱਕ ਟੈਂਡਰ ਦਾ ਵਰਕਾ ਨਹੀਂ ਹੋਇਆ, ਜਦਕਿ ਪ੍ਰਧਾਨ ਜੀ ਦੇ ਆਪਦੇ ਇਹ ਬਿਆਨ ਹੈ ਵੀ 22 ਨੰਬਰ ਵਾਰਡ ਦੇ ਵਿੱਚ ਮੇਰਾ 1 ਰੁਪਏ ਦਾ ਕੰਮ ਕਿਵੇਂ ਹੋਊਗਾ ਜਦੋਂ ਇਹਨਾਂ ਦੇ ਵਾਰਡ ਦਾ ਹਜੇ ਤੱਕ ਵਰਕਾ ਆਪਦੇ ਵਾਰਡ ਦਾ ਵਰਕਾ ਨਹੀਂ ਕਟਾ ਸਕੇ ਤਾਂ ਮੇਰਾ ਕਿੱਥੋਂ ਕਟਾ ਦੇਣਗੇ? ਇਹਨਾਂ ਦੀ ਆਪਦੀ ਹਾਲਤ ਇੰਨੀ ਪਤਲੀ ਹੈ ਮਿਊਨਸੀਪਲ ਕਮੇਟੀ ਦੇ ਅੰਦਰ, ਜਿਹੜੇ ਨਗਰ ਕੌਂਸਲ ਦੇ ਉਹ ਮੌਜੂਦਾ ਪ੍ਰਧਾਨ ਉਹ ਆਪਦੇ ਵਾਰਡ ਦਾ, ਕਿਉਂਕਿ ਸਾਡੇ ਕੁਛ ਵਾਰਡਾਂ ਦੇ ਜਿਹੜੇ ਟੈਂਡਰ ਕੈਂਸਲ ਹੋ ਗਏ ਸੀ, ਉਹ ਕੈਂਸਲ ਹੋਣ ਤੋਂ ਬਾਅਦ 20-25 ਕੰਮਾਂ ਦੇ ਟੈਂਡਰ ਦੁਬਾਰਾ ਲੱਗੇ ਸੀ ਇਲੈਕਸ਼ਨਾਂ ਤੋਂ ਪਹਿਲਾਂ, ਉਹ ਹਜੇ ਤੱਕ ਇਲੈਕਸ਼ਨਾਂ ਦੇ ਦੌਰਾਨ ਉਹਦੇ ਟੈਂਡਰ ਹੋਏ ਹੈ, ਇਲੈਕਸ਼ਨਾਂ ਤੋਂ ਬਾਅਦ ਉਹਦੇ ਟੈਂਡਰ ਖੁੱਲ ਚੁੱਕੇ ਹੈ। ਹਜੇ ਤੱਕ ਇਹ ਪ੍ਰਧਾਨ ਜੀ ਉਹ ਕੰਮਾਂ ਦੇ ਟੈਂਡਰਾਂ ਦੇ ਵਰਕਾ ਨਹੀਂ ਕਟਾ ਸਕੇ, ਮੇਰੇ ਤਾਂ ਕੀ ਕਟਾ ਦੇਣਗੇ ਜਦ ਉਹਨਾਂ ਦੇ ਆਪਦੇ ਵਾਰਡਾਂ ਦੇ ਕੰਮ ਦੇ ਵਰਕਾ ਨਹੀਂ ਕੱਟੇਗੇ। ਠੀਕ ਹੈ, ਮੈਂ ਕਹਿੰਦਾ 75 ਲੱਖ ਦਾ ਮੇਰੇ ਤੁਸੀਂ ਦੇਖੋ ਬਈ ਸ਼ਵਾਲਾਪੁਰੀ ਤੋਂ ਲੈ ਕੇ ਸੁਭਾਸ਼ ਗੇਟ ਤੋਂ ਲੈ ਕੇ ਭੰਗੜ ਗੇਟ ਤੱਕ ਸੜਕ ਬਣ ਗਈ, ਜਿਹੜੀ ਸੜਕ ਥੋੜਾ ਜਿਹਾ ਟੁੱਟਾ ਉੱਥੋਂ ਤੋਂ ਲੈ ਕੇ ਕੋਲੀ ਕਰਿਆਨਾ ਸਟੋਰ ਤੱਕ ਜਦੋਂ ਇਹ ਪ੍ਰਧਾਨ ਸੀ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਜਿਹੜਾ ਟੁੱਟਾ ਬਣਿਆ, ਤੁਸੀਂ ਪਿਛਲੀ ਸੜਕ ਬਣੀ ਹੋਈ ਦੇਖ ਲਓ ਔਰ ਇਹਨਾਂ ਦੇ ਟਾਈਮ ਦੀ ਸੜਕ ਬਣੀ ਹੋਈ ਦੇਖ ਲਓ ਵੀ ਕੀ ਹਾਲਤ ਹੈ ਉਸ ਸੜਕ ਦੀ, ਇੰਨੀ ਮਾੜੀ ਹਾਲਤ ਹੈ ਸੜਕ ਦੀ, ਕਰਪਸ਼ਨ ਹੈ ਜਿਹੜੀ, ਕਰਪਸ਼ਨ ਦਾ ਸਿਰੇ ਲੱਗੀ ਪਈ ਹੈ ਜੀ ਕਮੇਟੀ ਦੇ ਵਿੱਚ। ਮਤਲਬ ਮੈਂ ਕਿਸੇ ਨੂੰ ਜੀ ਪੈਸੇ ਨਹੀਂ ਖਾਣ ਦੇਣੇ, ਪੈਸੇ ਮੈਂ ਮੰਨਦਾ, ਉਹ ਮੇਰਾ ਛੋਟਾ ਭਰਾ ਹੈ ਉਹ ਨਗਰ ਕੌਂਸਲ ਦਾ ਪ੍ਰਧਾਨ ਹੈ, ਮੈਂ ਵੀ ਕਮਿਸ਼ਨ ਨਹੀਂ ਖਾਂਦਾ, ਉਹ ਵੀ ਕਮਿਸ਼ਨ ਨਹੀਂ ਖਾਂਦਾ, ਜੋ ਕਿ 3 ਟਰਮਾਂ 'ਚ ਹੋ ਰਹੀ ਹੈ, 3 ਤੀਜੀ ਟਰਮ ਮਿਲੀ ਹੈ, ਉਹ ਨਾ ਉਹਨੇ ਕਦੀ ਕਮਿਸ਼ਨ ਲਿੱਤਾ ਨਾ ਮੈਂ ਕਦੀ ਕਮਿਸ਼ਨ ਲਿੱਤਾ ਵੈ, ਜਿੱਥੇ ਤੱਕ ਉਹਦਾ ਸਵਾਲ ਹੈ ਵੀ ਮੈਂ ਕਮਿਸ਼ਨ ਰਿਸ਼ਵਤ ਬੰਦ ਕੀਤੀ, ਬਿਲਕੁਲ ਰਿਸ਼ਵਤ ਬੰਦ ਨਹੀਂ ਹੋਈ, ਮੈਂ ਤੁਹਾਨੂੰ ਕਈ ਕੰਮ ਗਿਣਾ ਸਕਦਾ, ਮੇਰੇ ਬਾਅਦ ਦੇ ਵਿੱਚ 8,75,000 ਰੁਪਏ ਦਾ ਇੱਕ ਕੰਮ ਸੀਗਾ, ਉਹ 6-6.5 ਲੱਖ ਰੁਪਏ ਦਾ ਮਸਾਂ ਕੰਮ ਹੋਇਆ, ਮੈਂ ਪ੍ਰਧਾਨ ਜੀ ਨੂੰ ਕਈ ਵਾਰੀ ਮਿੰਨਤਾਂ ਕਰ ਚੁੱਕਿਆ ਮੈਂ ਵੀ ਪ੍ਰਧਾਨ ਜੀ ਤੁਸੀਂ ਕਹਿੰਦੇ ਹੋ ਮੇਰਾ ਇਮਾਨਦਾਰੀ, ਤੁਹਾਡੀ ਇਮਾਨਦਾਰੀ ਕਾਹਦੀ ਰਹਿ ਗਈ ਜਦੋਂ ਮੇਰੇ ਬਾਅਦ ਦੇ ਵਿੱਚੋਂ ਠੇਕੇਦਾਰ 2-2.5 ਲੱਖ ਰੁਪਇਆ ਖਾ ਗਿਆ, ਕੰਮ ਨਹੀਂ ਹੁੰਦਾ, 25 ਲੱਖ ਰੁਪਏ ਦਾ ਮੇਰੇ ਵਾਰਡ ਦੇ ਵਿੱਚ, 2.5 ਲੱਖ ਰੁਪਏ ਦਾ ਹਵੇਲੀ ਸ਼ਹਿਦਾਂ ਦੇ ਵਿੱਚ ਵੱਡਾ ਟਿਊਬਵੈਲ ਪਾਸ ਕਰਾਇਆ ਹੋਇਆ, ਕਿਉਂਕਿ ਸਾਡੇ ਵਾਰਡਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਜਾਣ ਬੁੱਝ ਕੇ ਉਸ ਟਿਊਬਵੈਲ ਦਾ ਹਜੇ ਤੱਕ ਟੈਂਡਰ ਨਹੀਂ ਲਾ ਰਹੇ, ਜਦਕਿ ਗਰਮੀ ਦਾ ਪ੍ਰਕੋਪ ਕਿੰਨਾ ਵਧਿਆ ਹੋਇਆ, ਕਿੰਨੀ ਗਰਮੀ ਹੋ ਗਈ ਹੈ, ਅਸੀਂ ਕਹਿੰਦੇ ਅਸੀਂ ਛੋਟੀਆਂ ਮੋਟਰਾਂ ਨਹੀਂ ਲਵਾਉਣੀਆਂ, ਛੋਟੀਆਂ ਮੋਟਰਾਂ ਕਿਵੇਂ ਉਤਰਨਗੀਆਂ ਜਦੋਂ ਸਾਡੇ ਵਾਰਡਾਂ 'ਚ ਵੱਡੇ ਟਿਊਬਵੈਲ ਲੱਗ ਜਾਣਗੇ, ਉਹਦਾ ਪਾਣੀ ਸਾਡੇ ਮੁਹੱਲਿਆਂ 'ਚ ਜਾਣ ਲੱਗ ਜਾਊਗਾ ਅਤੇ ਆਪੇ ਜਿਹੜੀਆਂ ਸਮਰਸੀਬਲ ਮੋਟਰਾਂ ਉੱਤਰ ਜਾਣਗੀਆਂ, ਉਹ ਜਾਣ ਬੁੱਝ ਕੇ ਸਾਨੂੰ ਤਾਂ ਉਹ ਇਹ ਸਮਝਦੇ ਹੈ, ਪਹਿਲੋਂ 4 ਕੌਂਸਲਰ ਨੂੰ ਤਾਂ ਇਹ ਸਮਝਿਆ ਹੋਇਆ ਸੀ ਵੀ ਇਹ ਤਾਂ ਸਾਡੇ ਦੁਸ਼ਮਣ ਹੈ, ਇਹਨਾਂ ਇਹਦਾ ਕੰਮ ਕਰਨਾ ਹੀ ਨਹੀਂ, ਨਾ ਸਾਡਾ ਇਹਨਾਂ ਨੇ ਸਮਰਸੀਬਲ ਮੇਰਾ ਵੱਡਾ ਟਿਊਬਵੈਲ ਪਾਸ ਹੋਇਆ 2.5 ਲੱਖ ਰੁਪਏ ਦਾ, ਉਹਦਾ ਕੋਈ ਟੈਂਡਰ ਲਾ ਰਹੇ ਹੈ, ਜਿਹੜਾ ਮੇਰਾ ਕੰਮ ਪਾਸ ਹੋਇਆ 14,90,000 ਰੁਪਏ ਦਾ, ਉਹਦਾ ਕੋਈ ਵਰਕਾ ਨਹੀਂ ਕੱਟ ਰਹੇ, ਇੱਕ ਹਵੇਲੀ ਸ਼ਹਿਦਾਂ ਦੇ ਵਿੱਚ 2.5 ਲੱਖ ਰੁਪਇਆ ਮੇਰਾ ਪਾਰਕ ਦਾ ਪਾਸ ਕਰਾਇਆ ਹੋਇਆ ਹੈ, ਉਹ ਨਹੀਂ ਮੈਨੂੰ ਸਮਝ ਆਉਂਦਾ ਵੀ ਉਹ ਪੈਸਾ ਕਿੱਥੇ ਇਹਨਾਂ ਨੇ ਲਾਤਾ, ਉਹ ਉਹਦਾ ਕੋਈ ਅੱਧਾ ਪਤਾ ਹੀ ਨਹੀਂ ਦੱਸਦੇ ਵੀ ਉਹ ਜਿਹੜਾ ਕੰਮ ਸੀ ਪਾਰਕ ਬਣਨੀ ਸੀ ਉਹਦਾ ਟੈਂਡਰ ਲੱਗਿਆ ਸਭ ਕੁਛ ਹੋਇਆ, ਕਿੱਥੇ ਗਿਆ ਉਹ ਕੰਮ ਉਹ ਨਹੀਂ ਦੱਸਦੇ। ਇੱਕ ਭੰਗੜ ਗੇਟ ਸਾਡੇ ਬਹੁਤ ਹੀ ਜਿਵੇਂ ਕਹਿ ਦਈਏ ਵੀ ਪ੍ਰਸਿੱਧ ਮੰਦਰ ਹੈ,
शिवा का मंदिर है, उत्थे शिव जी का मंदिर है भंगड़गे, उहदे सामने साडी नगर कौंसल दी प्रॉपर्टी पई है। उस प्रॉपर्टी के उत्ते मैं 2,75,000 रुपए का उत्थे काम पास कराया मेरी वाइफ ने। वह काम पास कराने तो बाद उहदे टेंडर लगे, वह टेंडर लगन तो बाद प्रधान जी ने कई बार कहा भी प्रधान जी 2,75,000 रुपए का वह प्रॉपर्टी का आप चारे पासे दुआरा करके लेंटर पा दीए, मूहे शटर ला दीए, तुहानू मुनसिपल कमेटी नू आमदन हो जूगी, कोई दुकान किराए ते चढ़ जूगी, जां कोई आपां किसी होर अपने कमेटी के कामां लई उहनू इस्तेमाल कर सकदे आ। वह पता नहीं पैसा कितने गुरदुबंद हो गया। ये कहिंदे इमानदारी, इमानदारी दसो कमेटी के जे एक कला प्रधान कमीशन नहीं लेता तो बाकी आप कमेटी को किवें इमानदारी का ठप्पा दे सकते हैं। इमानदारी का उत्ते इमानदारी नाम की चीज ही है नहीं जी, कमेटी के अंदर काम नहीं हो रहा। वो मेरा छोटा भीर है प्रधान है, मैं भी रिस्पैक्ट करता है जो प्रधान, मैं किसी ने यह नहीं गल कहना भी वह कमीशन लेता, मैं छोट पर जाके कहना भी वह कमीशन नहीं लेता। जी वह कमीशन नहीं लेना आप किमें ठप्पा ला सकते हैं भी साड़ी नगर कौंसल चुना कमीशन बंद करता। उमें सरासर धजिया उड़ रही कोई बिल है जेडे बोगस बिलिंग, जे किसी के वार्ड के 5,00,000 का काम हों 8,00,000 का दर्शाते हैं, उन्होंने कह देंगे जो अपने एक काम है वह साइड तो लैके वो साड़ी का साइड तक फीता मार लिया, आप कह दें भी इनू इन्ना काम 8,00,000 रुपये का है, अद चले जाके कह देंगे खत्म हो गया। कोई करप्शन नहीं खत्म, करप्शन नहीं इदा खत्म होनी, करप्शन ठप करने के लिए बहुत जदोजहद जी करनी चाहिए। हाई कोर्ट को ऑर्डर है चक्या जाए इतो ना पूरा कटे जाए और कोई हल नहीं हो रहा, सरकार भी बदल गई हम ती जी। देखो प्रधान जी ने जो सा मेरे छोटे वीर अपना रोपी गोयल जी उन्होंने धर्म पत्नी डिंपल गोयल उसे वार्ड नंबर 9 की कौंसलर है, उन्होंने वार्ड वासियों के नाल उस मार्केट के नाल यह प्रोमिस किया इलेक्शन भी मैं ये दिता कि जोड़ा डंप है मैं चुकवा के दूंगा जी। वो डंप हम चुकया नहीं जाता, उन्हें यह भी गल एक दिन कहती जी मैं रिजाइन कर रहा, चलो कौंसलर के समझाने की हाल के नाल भी उन्होंने इस गल को रोकया गया भी आप लड़ाई लड़ो जी, इन इतों चुका चार दुवारी ला के हम कोई संभावना ही है नहीं। प्रधान जी ने इक्कीआं कौंसलर तीन कौंसलर चिट्ठियां कढ़ियां सी डंप बारे जी, तुसीं दसो ये सुझा दिओ जो प्रधान जी ने साढ़े सत्कारयोग जी साड़ी छोटी भैन डिंपल गोयल है उन्होंने भरोसा दिता से भी मैं एक महीने के डंप चुकाऊंगा, उदो प्रधान जी के दिमाग के कोई जगह होनी है भी इतों आप डंप चुका के किसी होर जगह पर लवाना। मैं सब उन्होंने सुझाव दिते असी सारे कौंसलर ने यही गल कही है भी जो थोड़े दिमाग के उदो जो कौंसलर नाल प्रोमिस किया कि हम तुम उत्थे लै जाओ सानू कोई इतराज नहीं असं थोड़े ना सहमत है जितने भी तुम ले जाओगे। ये तो हम देखो कौंसलर ने इतना रुकना नहीं, ये रुकन का काम है ऑफिस का जिधर है कलम तो प्रेजीडेंट की चलती है ना कि कौंसलर की ठीक है। एक सतपाल साहब यह है वह हम थोड़े अस्तीफा देता अस्तीफा हो गया मंजूर, कोई फोन कॉल आया नहीं मैंने अजे तक कोई फोन कॉल नहीं है भी मेरा अस्तीफा मंजूर होया ज नहीं होया जी। एक मैं पता लगे थोड़ी मीटिंग आई सोमवार नहीं मीटिंग देखो साडा जिहड़ा नगर कौंसल का प्रधान है वो ये गल कहिंदा वी अकाली दल दा इहने पटका पाया सी। देखो 2003 दे विच असीं बड़ी जद्दोजहद कीती, असीं जमांगरू कांग्रेसी हां जी, कांग्रेस पार्टी तो टिकट मंगदे सी, कांग्रेस पार्टी ने उस टाइम दे उत्ते सानू वांझा कीता, सानू टिकट नहीं दित्ती जी। मैं कोई अकाली दल दी तकड़ी दे निशान ते इलैक्शन नहीं लड़िया सीगा, मैं इलैक्शन कुर्सी दे निशान ते आजाद कौंसलर वजो मैं इलैक्शन लड़िया सीगा, वो इलैक्शन मैं चुन हार गया सी। मैं तो कल भी सारे पत्रकारों ने दसिया भी असं इन इलैक्शन जितते हैं, एक चोन असी हरे हाँ, हार नू हार भी दसना पैंदा, जित नू जित भी दसना पैंदा वै, क्योंकि साडा उस टाइम ते हक बनता सी, असी शुरू तो चले आ रहे सीगे, कांग्रेस पार्टी ने उस टाइम ते अणगहली कीती भी नहीं मैनू टिकट दिती, असी फिर भी हटेंगे,
ਅਸੀਂ ਫਿਰ ਵੀ ਜਦੋਂ ਯਾਦ ਕੀਤੀ ਉਸ ਤੋਂ ਬਾਅਦ ਪਾਰਟੀ ਫਿਰ ਸਾਨੂੰ ਟਿਕਟ ਦਿੰਦੀ ਆ ਰਹੀ ਹੈ। ਅਸੀਂ ਸਾਰੇ ਇਲੈਕਸ਼ਨ ਕਾਂਗਰਸ ਪਾਰਟੀ ਦੇ, ਕਾਂਗਰਸ ਪਾਰਟੀ ਨੇ ਬੜਾ ਕੁਛ ਸਾਨੂੰ ਦਿੱਤਾ ਇਸ 50 ਸਾਲ ਦੇ ਵਿੱਚ, ਜੇ ਉਹਨਾਂ ਨੇ ਸਾਡੇ ਨਾਲ ਇੰਨਾ ਮਾਣ ਸਤਿਕਾਰ ਕੀਤਾ ਤਾਂ ਅਸੀਂ ਵੀ ਕਾਂਗਰਸ ਪਾਰਟੀ ਦੀ ਕੋਈ ਸੇਵਾ ਘੱਟ ਨਹੀਂ ਕੀਤੀ। ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਸੇਵਾ ਕਰਦੇ ਆ ਰਹੇ ਹਾਂ। ਬਾਕੀ ਮੈਂ ਕਹਿੰਦਾ ਵੀ ਪਾਰਟੀ ਮੈਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਪਾਰਟੀ ਜਿਹਨੂੰ ਮਰਜ਼ੀ ਪ੍ਰਧਾਨ ਬਣਾਵੇ, ਮੇਰੀਆਂ ਸੇਵਾਵਾਂ ਉਹਦੇ ਨਾਲ ਹੋਣਗੀਆਂ, ਠੀਕ। ਮੈਨੂੰ ਕੋਈ ਇਤਰਾਜ਼ ਨਹੀਂ, ਜਿਹਨੂੰ ਮਰਜ਼ੀ ਬਣਾਉਣ, ਮੇਰੇ ਤੋਂ ਵੱਡੇ ਨੂੰ ਬਣਾਉਣ, ਮੇਰੇ ਤੋਂ ਛੋਟੇ ਨੂੰ ਬਣਾਉਣ, ਮੈਂ ਕੰਮ ਆਪਦੀ ਕਾਰਗੁਜ਼ਾਰੀ ਜਿਹੜੀ ਮੇਰੀ ਸੀਗੀ ਮੈਂ ਬੜੀ ਇਮਾਨਦਾਰੀ ਦੇ ਨਾਲ ਦਰਿਆਦਿਲੀ ਦੇ ਨਾਲ ਹੈ ਜੀ ਮੈਂ ਪਾਰਟੀ ਦੀ ਸੇਵਾ ਕੀਤੀ ਹੈ। ਕੋਈ ਮੇਰੇ 'ਤੇ ਝਗੜਾਉਣ ਦੇ ਵਿੱਚ ਇੱਕ ਪੈਸੇ ਦੀ ਉਂਗਲ ਕਰ ਦਿਓ ਜੀ, ਚੋਰ ਸਜ਼ਾ ਚੋਰ ਦੀ, ਸੌ ਸਜ਼ਾ ਮੇਰੀ ਹੋਊਗੀ। ਵੀ ਅੱਜ ਤੱਕ 2008 ਦੇ ਵਿੱਚ ਮੈਂ ਇਲੈਕਸ਼ਨ ਜਿੱਤਿਆ ਮੈਂ, ਔਰ ਅੱਜ 2022 ਹੋ ਗਏ, 14 ਸਾਲ ਹੋ ਗਏ, 3 ਸਾਲ 5 ਸਾਲ ਪਹਿਲਾਂ ਵੀ 2003 'ਚ ਵੀ ਮੈਂ ਇਲੈਕਸ਼ਨ ਜਿਹੜਾ ਹਾਰਿਆ ਸੀਗਾ, 20 ਸਾਲ ਹੋ ਗਏ। 20 ਸਾਲਾਂ ਦੇ ਮੇਰੇ ਕੈਰੀਅਰ ਦੇ ਵਿੱਚ ਕੋਈ ਇਹ ਇਲਜ਼ਾਮ ਲਾ ਲਈਏ ਕਿ ਜਿੰਨਾ ਸੁਪਰਵਾਲ ਨੇ ਕਿਸੇ ਤੋਂ ਅੱਜ ਤਾਈਂ 1 ਰੁਪਿਆ ਕਿਸੇ ਮਿਊਂਸਪਲ ਕਮੇਟੀ ਦੇ ਠੇਕੇਦਾਰ ਤੋਂ ਜਾਂ ਕਿਸੇ ਪ੍ਰਧਾਨ ਤੋਂ ਜਾਂ ਕਿਸੇ ਹੋਰ ਤੋਂ ਵੀ ਪੈਸਾ ਲਿੱਤਾ ਹੋਵੇ, 2 ਸਜ਼ਾ ਚੋਰ ਦੀ, 6 ਸਜ਼ਾ ਉਸ ਤੋਂ, 5 ਸਜ਼ਾ ਮੈਨੂੰ ਦਿੱਤੀ ਜੀ। ਸਤੋਪਾਲ ਸਾਹਿਬ, ਜੇ ਤੁਹਾਡੀ ਮੀਟਿੰਗ ਹੁੰਦੀ ਹੈ ਸੋਮਵਾਰ, ਉਹਦੇ ਵਿੱਚ ਕੀ ਤੁਸੀਂ ਆਪਸ਼ਨ ਹੋ ਤੁਹਾਡਾ ਪ੍ਰਧਾਨਗੀ ਲਈ, ਮਤਲਬ ਜਗਰਾਓਂ ਜੋ ਨਗਰ ਕੌਂਸਲ ਹੈ ਉਸ ਨੂੰ ਪ੍ਰਧਾਨ ਤੁਸੀਂ ਬਣਨਾ ਕਿਹਨੂੰ ਮਨਜ਼ੂਰ ਕਰੋਗੇ, ਆਪ ਤੋਂ ਤੁਹਾਨੂੰ ਲੱਗਦਾ ਹੈ? ਨਹੀਂ ਦੇਖੋ, ਗੱਲ ਇਹ ਹੈ ਵੀ ਸਾਡੇ ਕੋਲ ਤਾਂ ਦੇਖੋ ਹਜੇ ਕੋਈ ਬਹੁਮਤ ਨਹੀਂ, ਠੀਕ ਹੈ। ਅਸੀਂ ਤਾਂ 8 ਬੰਦੇ ਹਾਂ, ਨਾ ਤਾਂ ਹਜੇ ਸਾਡੇ ਕੋਲ ਕੋਈ ਲਾਉਣ ਵਾਲੀ ਗਿਣਤੀ ਹੈ ਜਿਹਦੇ ਨਾਲ ਅਸੀਂ ਪ੍ਰਧਾਨਗੀ ਨੂੰ ਲਾ ਸਕਦੇ ਜੀ। ਅਸੀਂ ਪਾਰਟੀ ਕੋਲ ਮੰਗ ਰੱਖੀ ਹੈ, ਮੰਗ ਰੱਖਾਂਗੇ ਜੀ। ਕੋਈ ਅਸੀਂ ਕਾਂਗਰਸ ਪਾਰਟੀ 'ਚੋਂ ਅਸਤੀਫਾ ਨਹੀਂ ਦਿੱਤਾ, ਮੈਂ ਸਿਰਫ ਬਲਾਕ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਵੈ। ਅੱਜ ਵੀ ਅਸੀਂ 8 ਦੇ 8 ਕੌਂਸਲਰ ਕਾਂਗਰਸ ਪਾਰਟੀ ਦੇ ਨਾਲ ਚਟਾਨ ਨੂੰ ਖੜੇ ਹਾਂ, ਠੀਕ। ਇਸ ਕਰਕੇ ਜੋ ਹਾਈ ਕਮਾਨ ਨੇ ਇਹ ਤਾਂ ਕਹਿੰਦੇ ਆ ਨਾ ਵੀ ਇਹ ਜੀ ਅਸਤੀਫਾ ਦੇਣੇ, ਹਾਈ ਕਮਾਨ ਦੇ ਤਾਂ ਮੈਨੂੰ ਹੁਣ ਵੀ ਜਦ ਫੋਨ ਆਏ ਆ, ਕੱਲ੍ਹ ਦੇ ਫੋਨ ਆ ਰਹੇ ਆ, ਉਦੋਂ ਮੈਨੂੰ ਬੁਲਾ ਰਹੇ ਆ ਵੀ ਸਾਡੇ ਨਾਲ ਆ ਕੇ ਮੀਟਿੰਗ ਕਰ। ਮੈਂ ਸੋਚਦਾ ਮੈਂ ਆਪਣੀ ਸਲਾਹ ਕਰਦਾ ਘਰ ਦੇ ਵਿੱਚ ਸਭ ਮੇਰੇ ਨਾਲ ਸਾਨੂੰ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ, ਪਾਰਟੀ ਦੇ ਸਾਡੇ ਜਿਹੜੇ ਸਤਿਕਾਰਯੋਗ ਲੀਡਰਾਂ ਨੇ ਸਾਨੂੰ ਬੁਲਾਇਆ, ਮੈਂ ਜਾਊਂਗਾ, ਜਾ ਕੇ ਉਹਨਾਂ ਨਾਲ ਗੱਲਬਾਤ ਕਰੂੰਗਾ। ਇਹ ਸਾਡੀ ਗੱਲਬਾਤ ਹੈ, ਉਹਨੂੰ ਅਸੀਂ ਥੋਕ ਵਜਾ ਕੇ ਰੱਖਾਂਗੇ, ਅਸੀਂ ਕੋਈ ਉਸ ਗੱਲ ਤੋਂ ਰੋਕਾ ਨਹੀਂ ਹੈਗੇ। ਅਸੀਂ ਕਹਿੰਦੇ ਹਾਂ ਵੀ ਜਦੋਂ ਨਗਰ ਕੌਂਸਲ ਦਾ ਪ੍ਰਧਾਨ ਕਾਂਗਰਸੀ ਕੌਂਸਲਰਾਂ ਨਾਲ ਵਿਤਕਰਾ ਕਰਕੇ ਚੱਲਦਾ ਵੈ, ਮੈਨੂੰ ਫੌਰੀ ਤੌਰ 'ਤੇ ਗੱਡੀ ਤੋਂ ਉਤਾਰਿਆ ਜਾਵੇ ਤਾਂ ਕਿ ਕਿਸੇ ਹੋਰ ਮੇਰੇ ਵੀਰ ਨੂੰ ਮੌਕਾ ਮਿਲੇ। ਮੈਂ ਨਹੀਂ ਕਹਿੰਦਾ ਵੀ ਮੈਨੂੰ ਬਣਾਓ, ਅਸੀਂ ਇਹ ਗੱਲ ਕਹਿੰਦੇ ਹਾਂ ਇਹਨੂੰ ਛੱਡ ਕੇ, ਉਹਨਾਂ ਨੂੰ ਛੱਡ ਕੇ ਬਾਕੀ ਕੀ ਰਹਿ ਗਏ, ਇੱਕੀਆਂ ਦੇ ਵਿੱਚੋਂ ਜਿਹਨੂੰ ਮਰਜ਼ੀ ਪਾਰਟੀ ਪਰਚੀ ਕੱਢ ਕੇ ਕਹਿ ਦੇਵੇ ਵੀ ਆਹ ਬਣਾ ਤਾ, ਅਸੀਂ ਉਹਦੇ 'ਤੇ ਤਾੜੀਆਂ ਮਾਰਾਂਗੇ, ਅਸੀਂ ਕਹਾਂਗੇ ਵੀ ਠੀਕ ਹੈ ਸਾਨੂੰ, ਠੀਕ ਹੈ। ਚਲੋ ਆਪਾਂ ਗੱਲਬਾਤ ਕੀਤੀ ਹੈਗੀ ਰਜਿੰਦਰ ਕੁਮਾਰ ਸਫਰਵਾਲੀ ਨਾਲ, ਜੋ ਸ਼ਹਿਰੀ ਪ੍ਰਧਾਨ ਹੈਗਾ ਉਹਨਾਂ ਦਾ ਅਸਤੀਫਾ ਦਿੱਤਾ ਕੱਲ੍ਹ, ਪਰ ਅਜੇ ਕਾਂਗਰਸ ਪਾਰਟੀ ਵੱਲੋਂ ਉਹ ਮਨਜ਼ੂਰ ਨਹੀਂ ਹੋਇਆ ਕਿ ਮੀਟਿੰਗ ਆ ਸੋਮਵਾਰ, ਤਾਂ ਵੇਖਣਾ ਹੋਵੇਗਾ ਵੀ ਉਸਦਾ ਅੱਗੇ ਜੋ ਕੀ ਨਤੀਜਾ ਆਉਂਦਾ ਹੈਗਾ। ਧੰਨਵਾਦ।